राशि मिल गई मिला बिल्कुल था। हाँ, पटियाला पैग पटियाला पैग वैसे तो। पटियाला पैग तो ते बड़ा ही हाँ वो अज तक मैं किसी इवेंट ते पार्टीज ते जाने हूँ अज भी बज रहा है इट्स एन एवर ग्रीन एक प्रोजेक्ट कुड़िया जिन्हों वेख के पटियाला पैग लगते यार। कैच हो चुके है क्योंकि जो कनाडा गई जो चैलेंजेस ओदे अगे आए वो इन्नी फ्रैंक होगी रोशन क्योंकि साडा पहला इनकाउंटर है जड़ा पहली बार असीं जदों मिलदे हैं एक दूसरे नूं फिल्म ट्राई टू शेयर विद योर लव्ड वंस ते कदी गिव अप ना करो तुहाडे चो काबिलियत है तुहाडे चो डिटरमिनेशन है कि तुसीं उन्हां चीज़ां तों उपर उठ सकदे हो यू नो और सब नूं पिछे छड़ पर किहदे पिछे है ना ते एक मुंडा कहिंदा मैं तां यार अज दिलजोत पिछे हाँ ते अच्छा वो सारे ने अखां च लाइट जी आई कि अच्छा टॉपर दे पिछे फिर ये तो पास है वो पता पास चल रहा है। सत श्री अकाल जी, तुसीं वेख रहे हो चैनल पंजाबी टेशन ते मैं जस्सी बड़ैच। अज साडे नाल बहुत ही प्यारी जी ते बहुत ही खूबसूरत जी कुड़ी मौजूद आ। इन्हां नाल मुलाकात कराउण तो पहला मैं अपने अंदाज़ दे विच मैं जरूर चंद लाइनां इन्हां बारे कहूँगा। तुहानूं पता आपां हर बार मिलदे हाँ ते कोशिश हुंदी आ कि जिन्हां नूं मिलीए उन्हां बारे कुछ लिखीए, है ना। सो मैं मैनू वेख के लग्या है ना कि तुसीं बहुत खूबसूरत हो, बहुत सोहणे हो। मैं जिन्नी थैंक क यू मैनू नॉलेज सी मैं उस तरीके नाल कुछ दो लाइनां लिखियां ने। प्लीज प्लीज अच्छा कहिंदा जे वेखी परियां दी सहजादी मैं, मेरा होश उड़ गया वेखी जादी मैं। अज वेखी परियां दी सहजादी मैं, मेरा होश उड़ गया वेखी जादी मैं छू लिया इन्हां हत्थां नाल, वेखी ये अखां नाल, मैं शुक्र कीता खुदा दे इस रोह दा जिन्हें दीदार करवा दिता दिलजोत दा। वाह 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 थैंक थैंक यू यू सो मच थैंक यू सो मच इतनी खूबसूरत थैंक यू इंट्रोडक्शन सो मच। आई मीन इट्स रेयर थैंक यू सो मच बहुत थैंक यू सो अच्छा मच। लग गया थैंक मैनू और एंड इन्नी सोहनी कुड़ी होवे ना ते कुछ लिखना तो बनता है ना। बिल्कुल बिल्कुल नहीं थैंक यू बहुत सोहना लग गया मैनू यू आर टैलेंटेड आई वुड से बड़ा टैलेंट है थोड़े च ते चलो सारे दर्शकों नू मेरे वालों प्यार भरी सत श्री अकाल एंड थैंक्स फॉर द ग्रेट इंट्रोडक्शन क्या बात है। सो रंग रत्ता दे लिए अज असीं मौजूद होए ना। बहुत प्यारी जी फिल्म है, ट्रेलर आपां वेख लिया, कमाल दा ट्रेलर है मैम। सो सब तो पहला एक रोमांटिक जी फिल्म है ना, ते जिस तरीके दे नाल तुहाडा असीं किरदार वेख्या बहुत कमाल दा तुहाडा किरदार आ। किवें तुसीं की तुहाडी की फीलिंग आ फिल्म दे लई? हाँ जी सो रंग रत्ता बेसिकली जिवें तुसीं कहा एक रोमांटिक फिल्म है बट उहदे नाल नाल असीं डिलेमास जिहड़े रिलेशनशिप 'च आउंदे ने या चैलेंजेस जिहड़े फेस करदे ने किरदार उहनां नूं किवें सॉल्व करना है जिवें हुण मेरा किरदार है उहदा नाम है सिमरन लड़की बड़ी देसी सिंपल इनोसेंट लुकिंग कुड़ी है जिहड़ी पिंड तों उठ के कैनेडा जाती है उहदी मैरिज कैनेडा हुंदी है फिर उहदे नाल कोई ऐसा ट्रोमैटिक एक्सपीरियंस हुंदा है उत्थे जा के उह जिहड़ी होप्स या आस लै के पहुँचदी है उस कंट्री विच उदों दा कुछ भी नहीं हुंदा कोई सहारा नहीं मिलदा उहनूं कोई ऐसा नहीं इंसान मिलदा जिहड़ा रिस्पोंसिबिलिटी लै सके सो बट एक भोली भाली इनोसेंट कुड़ी किवें खड़दी है अपने डिलेमास अपनी डिफिकल्टीज औखियाइयां तों बाहर आ के वो किवें खड़दी है ते इंडिपेंडेंट हुंदी है कैब ड्राइवर दा मैं रोल कर रही हां शी स्टार्ट्स ड्राइविंग अच्छा, कैब ओंटेरियो मतलब एक टोरंटो दे पहला विच करैक्टर है ना, मतलब पंजाबी ड्रेस इदां नहीं किसी ने हां करैक्टर जी कीता। बड़ा स्ट्रोंग हाँ, बड़ा कैरेक्टर है स्ट्रॉन्ग करैक्टर। ते कुड़ी दी वो ट्रांसफॉर्मेशन किरदार दी कि वो एक कॉन्फिडेंट लड़की है बोल्ड लड़की कैब चला रही है यू नो वो कहंदी है कि हुन मैनू कोई फॉर ग्रांटेड नहीं लै सकदा ते वो अपनी लाइफ नू किवें फिर डायरेक्शन च लैके आंदी है ते उस सफर दे विच वो रोशन प्रिंस नू मिलदी है करण दा किरदार उन्हें निभा रहे ने सो बड़ा ही प्यारा किरदार उन्हां दा भी डिफरेंट शेड दा किरदार एंड एक जेन्युइन लव उन्हां नू जर्नी च मिलदा है यू नो वो जिहड़े शेड्स ने साडे दोनों दे कैरेक्टर्स दे और ट्रांसफॉर्मेशंस ने वो बड़ियां खूबसूरत ने ਦੂਜੇ ਦੋ ਦਾ ਤੁਸੀਂ ਦੱਸਿਆ ਨਾ ਕਿ ਕੁੜੀ ਪਿੰਡ ਤੋਂ ਉੱਠ ਕੇ ਫੋਰਨ ਜਾਂਦੀ ਆ, ਤੁਸੀਂ ਮਤਲਬ ਚੀਜ਼ ਹੰਡਾਈ ਆ ਨਾ, ਤੁਸੀਂ ਸਟੱਡੀ ਇੱਧਰ ਕੀਤੀ ਫਿਰ ਅਮਰੀਕਾ ਗਏ ਦਿਨ, ਤੁਸੀਂ ਉਹ ਚੀਜ਼ਾਂ ਫੇਸ ਕੀਤੀਆਂ ਨੇ ਉੱਥੇ ਜਾ ਕੇ ਸਟਰਗਲ, ਤੁਹਾਡਾ ਕਿੰਨਾ ਕਿਹੋ ਜਿਹਾ ਰਿਹਾ ਸਟਰਗਲ? ਫੋਰਚੂਨੇਟਲੀ ਮੈਂ ਨਹੀਂ ਕੀਤਾ ਬਟ ਨਾਲ ਮੈਂ ਇਹ ਵੀ ਕਹਿੰਦੀ ਹਾਂ ਕਿ ਬਹੁਤ ਸਾਰੀਆਂ ਕੁੜੀਆਂ ਫੇਸ ਕਰ ਰਹੀਆਂ ਨੇ ਬਿਕੋਜ਼ ਜਦੋਂ ਤੁਸੀਂ ਕਿਤੇ ਜਾਂਦੇ ਹੋ ਕਿਸੇ ਕੰਟਰੀ 'ਚ ਜਾਂਦੇ ਹੋ ਤੇ ਤੁਸੀਂ ਦੇਖਦੇ ਹੋ ਯੂ ਨੋ ਕਿ ਉਹ ਹੋ ਰਿਹਾ ਲੜਕੀਆਂ ਦੇ ਨਾਲ ਬਟ ਮੈਂ ਫਿਰ ਉਹੀ ਕਹਿਣਾ ਚਾਹੂੰਗੀ ਕਿ ਅਸੀਂ ਫਿਲਮ ਦੇ ਥਰੂ ਕਹਿਣਾ ਚਾਹੁੰਦੇ ਹਾਂ ਕਿ ਨੈਵਰ ਗਿਵ ਅਪ ਹੋ ਸਕਦਾ ਤੁਹਾਡੀਆਂ ਔਖਿਆਈਆਂ ਨੇ ਇੱਕ ਤਾਂ ਪਹਿਲਾਂ ਐਕਸਪ੍ਰੈਸ ਕਰੋ ਟ੍ਰਾਈ ਟੂ ਸ਼ੇਅਰ ਵਿਦ ਯੋਰ ਲਵਡ ਵਨਸ ਤੇ ਕਦੀ ਗਿਵ ਅਪ ਨਾ ਕਰੋ ਤੁਹਾਡੇ ਚੋਂ ਕਾਬਿਲਿਅਤ ਹੈ ਤੁਹਾਡੇ ਚੋਂ ਡਿਟਰਮੀਨੇਸ਼ਨ ਹੈ ਕਿ ਤੁਸੀਂ ਉਹਨਾਂ ਚੀਜ਼ਾਂ ਤੋਂ ਉੱਪਰ ਉੱਠ ਸਕਦੇ ਹੋ ਯੂ ਨੋ ਔਰ ਸਭ ਨੂੰ ਪਿੱਛੇ ਛੱਡ ਕੇ ਅੱਗੇ ਵਧੋ ਐਂਡ ਦੈਨ ਚੈਰਿਸ਼ ਲਾਈਫ ਲਾਈਫ ਬੜਾ ਹੀ ਪਿਆਰਾ ਖੂਬਸੂਰਤ ਇੱਕ ਗਿਫਟ ਹੈ ਆਪਾਂ ਨੂੰ ਇੱਕ ਤੋਹਫਾ ਹੈ ਹਰ ਦਿਨ ਇੰਜੋਏ ਕਰੋ ਕਦੀ ਘਬਰਾਓ ਨਾ ਐਂਡ ਨੈਵਰ ਕੰਪਲੇਨ ਬਹੁਤ ਸਾਰੇ ਹਰ ਇੱਕ ਦੀ ਲਾਈਫ ਦੇ ਵਿੱਚ ਲੋਜ਼ ਔਰ ਹਾਈਜ਼ ਆਉਂਦੇ ਨੇ ਅਗਰ ਕੋਈ ਲੋ ਆ ਗਿਆ ਜਾਂ ਕੋਈ ਡਿਫਿਕਲਟ ਟਾਈਮ ਆ ਗਿਆ ਤਾਂ ਘਬਰਾਉਣ ਦੀ ਲੋੜ ਨਹੀਂ ਹੈ ਤੁਹਾਡੇ ਆਪਣੇ ਅੰਦਰ ਹੀ ਉਸਦਾ ਆਂਸਰ ਹੈ ਯੂ ਨੋ ਜਿਵੇਂ ਆਪਾਂ ਕਹਿੰਦੇ ਹਾਂ ਕਿ ਤੁਸੀਂ ਸੋਚੋ ਬੈਠ ਕੇ ਵਾਟ ਕੈਨ ਆਈ ਡੂ ਤੁਹਾਡੇ ਅੰਦਰ ਉਹ ਸਟਰੈਂਥ ਹੈ ਕਿ ਤੁਸੀਂ ਉਹਨੂੰ ਸੋਲਵ ਕਰ ਸਕਦੇ ਹੋ ਦੈਟ ਇਜ਼ ਵਾਟ ਮਾਈ ਕੈਰੇਕਟਰ ਇਜ਼ ਸਿਮਰਨ ਵੀ ਇੱਦਾਂ ਦੀ ਲੜਕੀ ਹੈ
ਜਿੰਨਾ ਕੁ ਟ੍ਰੇਲਰ ਦੇ ਵਿੱਚ ਵੇਖਿਆ ਨਾ ਤੁਸੀਂ ਥੋੜ੍ਹਾ ਤੁਹਾਡਾ ਕਰੈਕਟਰ ਰੂਡਲੀ ਆ, ਹੈ ਨਾ, ਅਤੇ ਅਸਲ ਜ਼ਿੰਦਗੀ 'ਚ ਮਤਲਬ ਤੁਸੀਂ ਬਹੁਤ ਸੋਫਟ ਜਿਹੇ ਲੱਗਦੇ ਹੋ ਮੈਨੂੰ, ਹੈ ਨਾ, ਮੈਂ ਤੁਹਾਨੂੰ ਮਿਲਿਆ ਤਾਂ ਵੀ ਮੈਨੂੰ ਇੱਦਾਂ ਲੱਗਿਆ, ਹੈ ਨਾ, ਹਾਂਜੀ, ਅਤੇ ਕਦੇ ਅਸਲ ਦੇ ਵਿੱਚ ਤੁਸੀਂ ਇੰਨਾ ਰੂਡਲੀ ਹੋਏ ਹੋ? ਸੀ ਦੇਖੋ, ਐਕਟਰ ਹੈ ਹੀ ਇਹ, ਹੈ ਨਾ, ਕਿ ਤੁਸੀਂ ਆਪ ਨੂੰ ਭੁੱਲ ਕੇ, ਦਿਲਜੋਤ ਨੂੰ ਭੁੱਲ ਕੇ ਤੁਸੀਂ ਸਿਮਰਨ ਦਾ ਕਿਰਦਾਰ ਜਾਂ ਕੋਈ ਵੀ ਕਿਰਦਾਰ ਨਿਭਾਉਣਾ ਹੈ। ਸੋ ਜੋ ਤੁਸੀਂ ਟ੍ਰੇਲਰ 'ਚ ਦੇਖਿਆ, ਰੂਡ ਨਹੀਂ ਹੈ, ਸਿਮਰਨ ਰੂਡ ਨਹੀਂ ਹੈ, ਬਟ ਉਹ ਬਹੁਤ ਫਰੈਂਕ ਹੈ, ਕਿਉਂਕਿ ਜੋ ਉਹਦੇ ਨਾਲ ਲਾਈਫ 'ਚ ਹੋ ਚੁੱਕਿਆ ਹੈ, ਕਿਉਂਕਿ ਜਦੋਂ ਉਹ ਕੈਨੇਡਾ ਗਈ, ਜੋ ਚੈਲੰਜਸ ਉਹਦੇ ਅੱਗੇ ਆਏ, ਉਹ ਇੰਨੀ ਫਰੈਂਕ ਹੋ ਗਈ ਰੋਸ਼ਨ, ਕਿਉਂਕਿ ਸਾਡਾ ਪਹਿਲਾ ਇਨਕਾਊਂਟਰ ਹੈ ਜਿਹੜਾ, ਪਹਿਲੀ ਵਾਰ ਅਸੀਂ ਜਦੋਂ ਮਿਲਦੇ ਹਾਂ ਇੱਕ ਦੂਸਰੇ ਨੂੰ ਫਿਲਮ 'ਚ, ਅਤੇ ਮੈਂ ਕੈਬ ਡਰਾਈਵਰ ਹਾਂ, ਮੈਂ ਕੈਬ ਚਲਾਉਂਦੀ ਹਾਂ, ਅਤੇ ਰੋਸ਼ਨ ਮੇਰੇ ਨਾਲ ਕੈਬ 'ਚ ਆ ਕੇ ਐਜ਼ ਅ ਪੈਸੈਂਜਰ ਬਹਿੰਦੇ ਨੇ। ਸੋ ਉਹ ਮਤਲਬ ਬੜੀ ਖੂਬਸੂਰਤ ਇੱਕ ਡਾਇਲੋਗ ਕਹਿੰਦੀ ਹੈ ਉੱਥੇ ਉਹਨੂੰ, ਹੈ ਨਾ, ਉਹ ਕਹਿੰਦੀ ਹੈ ਕਿ ਮੇਰੀ ਗੱਡੀ 'ਚ ਬਹਿ ਤਾਂ ਗਿਆ, ਬਟ ਮੇਰੀਆਂ ਕੁਛ ਕੰਡੀਸ਼ਨਸ ਨੇ, ਅਤੇ ਉਹ ਦੇਖ ਰਿਹਾ ਨਾ ਕਿ ਕੰਡੀਸ਼ਨਸ ਕੀ ਨੇ। ਉਹ ਕਹਿੰਦੀ ਹੈ ਕੰਡੀਸ਼ਨ ਨੰਬਰ 1 ਕਿ ਮੇਰੀ ਗੱਡੀ 'ਚ ਸਿਗਰੇਟ ਨਹੀਂ ਪੀਣੀ, ਨੰਬਰ 2 ਮੇਰੀ ਗੱਡੀ 'ਚ ਦਾਰੂ ਨਹੀਂ ਪੀਣੀ, ਕੰਡੀਸ਼ਨ ਨੰਬਰ 3 ਮੇਰੇ ਨਾਲ ਬਹੁਤਾ ਫਰੈਂਕ ਹੋਣ ਦੀ ਲੋੜ ਨਹੀਂ, ਕੰਡੀਸ਼ਨ ਨੰਬਰ 4 ਤੇ ਉਹ ਦੇਖ ਰਿਹਾ ਨਾ, ਉਹ ਕਹਿੰਦੀ ਚੱਲ ਤੈਨੂੰ ਬਾਕੀ ਸਾਰੀ ਰਾਜ ਦੱਸੂਗੀ। ਅੱਛਾ, ਸੋ ਉਹ ਕਿਉਂਕਿ ਐਸੀ ਸਿਚੁਏਸ਼ਨਸ 'ਚ ਗੁਜ਼ਰ ਚੁੱਕੀ ਹੈ, ਸ਼ੀ ਡਸਨਟ ਵਾਂਟ ਕਿ ਕੋਈ ਵੀ ਮੇਲ ਜਾਂ ਕੋਈ ਵੀ ਐਸਾ ਇਨਸਾਨ ਆਵੇ ਜਿਹੜਾ ਉਹਨੂੰ ਫੋਰ ਗ੍ਰਾਂਟਿਡ ਲਵੇ ਜਾਂ ਨਾ ਉਹਦਾ ਕਿਸੇ ਵੀ ਤਰ੍ਹਾਂ ਐਡਵਾਂਟੇਜ ਲੈ ਜਾਵੇ। ਤਾਂ ਉਹ ਮਤਲਬ ਇੱਕ ਜਿਵੇਂ ਕਹਿ ਲਓ ਨਾ, ਇੱਕ ਝੂਠਾ ਜਿਹਾ ਨਕਾਬ ਉਹਨੇ ਪਾਇਆ ਹੋਇਆ, ਬੜੀ ਸੋਫਟ ਕੁੜੀ ਹੈ, ਪਿੰਡ ਤੋਂ ਉੱਠ ਕੇ ਗਈ ਹੈ, ਬਟ ਜੋ ਉਹਦੇ ਨਾਲ ਹੋਇਆ ਉਹ ਬੜੀ ਫਰੈਂਕ ਹੈ, ਉਹਨੂੰ ਲੱਗਦਾ ਕਿ ਮੈਨੂੰ ਦੁਬਾਰਾ ਕੋਈ ਲਾਈਟਲੀ ਨਾ ਲੈ ਜਾਵੇ। ਸੋ ਹੌਲੀ ਹੌਲੀ ਆਪਣੇ ਬਚਾਵ ਦੇ ਲਈ, ਬਿਕੋਜ਼ ਸ਼ੁਰੂ 'ਚ ਤਾਂ ਸਟ੍ਰੇਂਜਰ ਨੇ, ਬਟ ਇੱਕ ਸਫ਼ਰ ਦੇ ਵਿੱਚ, ਇੱਕ ਜਰਨੀ ਦੇ ਵਿੱਚ, ਕਿਵੇਂ ਹਾਊ ਦੇ ਫਾਲਨ ਟੂ ਲਵ, ਇੱਕ ਦੂਸਰੇ ਦੇ ਬਾਰੇ ਸਮਝਦੇ ਨੇ, ਕਿਰਦਾਰਾਂ ਨੂੰ ਸਮਝਦੇ ਨੇ, ਕਹਾਣੀ ਇੱਕ ਦੂਸਰੇ ਦੀ ਸਮਝਦੇ ਨੇ, ਐਂਡ ਦੈਨ ਦੇ ਫਾਲਨ ਟੂ ਲਵ, ਫਿਰ ਉਹ ਇੱਕ ਦੂਸਰੇ ਦਾ ਅਸਲੀ ਪਹਿਲੂ ਦੇਖਦੇ ਨੇ ਕਿ ਨਹੀਂ ਯਾਰ, ਇਹ ਤਾਂ ਬੜੀ ਭੋਲੀ ਭਾਲੀ, ਬੜੀ ਪਿਆਰੀ ਜੀ, ਸੋਫਟ ਹਾਰਟਡ ਕੁੜੀ ਹੈ। ਜਿੱਦਾਂ ਨਾ ਫਿਲਮ ਦੇ ਵਿੱਚ ਤੁਸੀਂ ਇੱਕ ਡਾਇਰੀ ਦਾ ਜ਼ਿਕਰ ਹੁੰਦਾ ਨਾ ਕਿ ਤੂੰ ਮੇਰੀ ਡਾਇਰੀ ਕਿੱਦਾਂ ਵੇਖੀ, ਹੈ ਨਾ, ਸੱਚੀ ਤੁਸੀਂ ਡਾਇਰੀ ਲਿਖਣਾ ਤੁਹਾਨੂੰ ਸ਼ੌਕ ਹੈ? ਮੈਨੂੰ ਰੀਅਲ ਲਾਈਫ ਨਹੀਂ, ਬਿਕੋਜ਼ ਮੈਨੂੰ ਲੱਗਦਾ ਹੈ ਕਿ ਜੋ ਵੀ ਤੁਹਾਡੇ ਦਿਲ 'ਚ ਹੈ ਨਾ, ਤੁਸੀਂ ਆਪਣੇ ਆਪ ਉਹ ਹੰਢਾਇਆ ਅਤੇ ਉਹਨੂੰ ਤੁਸੀਂ ਐਕਸਪੀਰੀਅੰਸ ਕੀਤਾ। ਬਟ ਸਿਮਰਨ ਦਾ ਕਿਰਦਾਰ ਐਸਾ ਹੈ ਕਿ ਜਦੋਂ ਵੀ ਉਹਨੂੰ ਕੋਈ ਗੱਲ ਲੱਗਦੀ ਹੈ ਜਾਂ ਉਹਨੂੰ ਕੋਈ ਡਿਫਰੈਂਟ ਚੀਜ਼ ਲੱਗਦੀ ਹੈ, ਯੂਨੀਕ ਲੱਗਦੀ ਹੈ, ਉਹ ਲਿਖਦੀ ਹੈ, ਹੈ ਨਾ, ਉਹਨੂੰ ਉਸ ਚੀਜ਼ ਨਾਲ ਸੈਟਿਸਫੈਕਸ਼ਨ ਮਿਲਦੀ ਹੈ, ਬਿਕੋਜ਼ ਉਹਨੂੰ ਲੱਗਦਾ ਕਿ ਉਹਦੀ ਕੋਈ ਸਪੋਰਟ ਜਾਂ ਰੀਅਲ ਸਪੋਰਟ ਕੈਨੇਡਾ 'ਚ ਹੈ ਨਹੀਂ ਹੈ, ਤਾਂ ਉਹ ਜੋ ਵੀ ਲਿਖਦੀ ਹੈ ਐਕਸਪ੍ਰੈਸ ਕਰਦੀ, ਆਪਣੀ ਡਾਇਰੀ ਦੇ ਵਿੱਚ ਐਕਸਪ੍ਰੈਸ਼ਨ ਪਾ ਲੈਂਦੀ ਹੈ, ਵਿਚ ਹੈਲਪ ਸਰ। ਕਈ ਲੋਕ ਜਿਹੜੇ ਡਾਇਰੀ ਲਿਖਦੇ ਨੇ, ਉਹਨਾਂ ਨੂੰ ਇਹ ਲੱਗਦਾ ਹੈ ਕਿ ਉਹਨਾਂ ਦਾ ਐਕਸਪ੍ਰੈਸ਼ਨ ਹੈ, ਯੂ ਨੋ, ਕਿ ਉਹ ਆਪਣਾ ਦਿਲ ਹਲਕਾ ਕਰ ਲੈਂਦੇ ਨੇ ਲਿਖ ਕੇ। ਸੋ ਇਸੇ ਤਰ੍ਹਾਂ ਸਿਮਰਨ ਵੀ ਲਿਖਦੀ ਹੈ, ਤੇ ਉਹ ਜੋ ਤੁਸੀਂ ਸੀਨ ਦੇਖਿਆ ਉੱਥੇ, ਕਿਤੇ ਰੋਸ਼ਨ ਨੇ ਪੜ੍ਹ ਲਈ ਉਹਦੀ ਡਾਇਰੀ, ਹੈ ਨਾ, ਤੇ ਉਹ ਨਹੀਂ ਚਾਹੁੰਦੀ ਸੀ ਕਿ ਉਹਦੀ ਡਾਇਰੀ ਪੜ੍ਹੀ ਜਾਵੇ, ਤੇ ਉਹਦਾ ਲਾਈਕ ਅਸਲ ਰੂਪ ਜਾਂ ਉਹ ਕੀ ਹੈ ਕਿਰਦਾਰ ਇਨ ਦ ਫਿਲਮ ਉਹ ਪੜ੍ਹ ਲਵੇ, ਬਟ ਉਹ ਪੜ੍ਹ ਲੈਂਦੇ ਨੇ, ਤੇ ਉਹ ਵੀ ਸ਼ਾਇਦ ਬਿਕੋਜ਼ ਹੀ ਫਾਲਸ ਇਨ ਟੂ ਲਵ ਆਫਟਰ ਦੈਟ ਵਿਦ ਹਰ, ਕਿਉਂਕਿ ਉਹਨਾਂ ਨੂੰ ਸਮਝ ਆ ਜਾਂਦੀ ਹੈ ਕਿ ਯਾਰ ਇਹਦੀ ਸਟੋਰੀ ਕੀ ਹੈ, ਬੜੀ ਔਖੀ ਸਟੋਰੀ ਹੈ ਇਸ ਕੁੜੀ ਦੀ। ਕਿਆ ਬਾਤ! ਸੋ ਮੈਂ ਤੁਹਾਨੂੰ ਦੱਸ ਦਿੰਦਾ ਕਿ ਨਾ ਇਹ ਸਾਡੀ ਪੰਜਾਬੀ ਇੰਡਸਟਰੀ ਦੀ ਕਿੱਦਾਂ ਦੀ ਕੁੜੀ ਆ ਕਿ ਜਿਹੜੇ ਬਹੁਤ ਕਮਾਲ ਦੇ ਐਕਟਰ ਨੇ ਤੇ ਕਮਾਲ ਦੀ ਡਾਂਸ ਕਰਦੇ ਆ ਤੇ ਕਮਾਲ ਦੀ ਸਿੰਗਰ ਨੇ ਤੇ ਟੌਪਰ ਵੀ ਨੇ, ਟੌਪਰ ਵੀ ਰਹੇ ਨੇਗੇ, ਹੈ ਨਾ, ਇੰਨੀਆਂ ਕੁਆਲਿਟੀਆਂ ਇੱਕ ਕੁੜੀ ਦੇ ਵਿੱਚ, ਹੈ ਨਾ, ਕੁਝ ਛੱਡ ਦਿਓ ਕੰਮ ਕਿਸੇ ਲਈ ਵੀ, ਆ ਚਲੋ ਬਸ ਕਰੀ ਜਾਈਦਾ, ਆਈ ਮੀਨ 24 ਘੰਟੇ ਨੇ, ਬਟ ਉਹਨਾਂ ਨੂੰ ਵੈਲ ਬੈਲੈਂਸ ਕਰਕੇ ਚੱਲੀਦਾ, ਮਤਲਬ ਸਾਰੇ ਕਰ ਸਕਦੇ ਨੇ, ਇਟਸ ਗ੍ਰੇਟ, 24 ਘੰਟੇ ਨੂੰ ਮੈਨੇਜ ਕਰੋ, ਬਟ ਯੂ ਨੋ, ਮੈਨੂੰ ਇਹ ਲੱਗਦਾ ਕਿ ਜਿੱਥੇ ਤੁਹਾਡਾ ਜੀ ਹੈ, ਜਿੱਥੋਂ ਤੁਹਾਨੂੰ ਖੁਸ਼ੀ ਮਿਲਦੀ ਹੈ, ਸੈਟਿਸਫੈਕਸ਼ਨ ਮਿਲਦੀ ਹੈ, ਉਹਨੂੰ ਕਰਦੇ ਰਹੋ, ਦੈਟਸ ਯੋਰ ਆਰਟ, ਦੈਟਸ ਯੋਰ ਸਟਰੈਂਥ। ਜਦੋਂ ਤੁਸੀਂ ਵੇਖਦੇ ਹਾਂ ਨਾ, ਅਸੀਂ ਸਕੂਲੇ ਪੜ੍ਹਦੇ ਹੁੰਦੇ ਸੀ, ਕਾਲਜ 'ਚ ਪੜ੍ਹਦੇ ਹੁੰਦੇ ਸੀਗੇ, ਜਿਹੜੀ ਕੁੜੀ ਟੌਪਰ ਹੁੰਦੀ ਸੀ ਨਾ, ਉਹਦੀ ਥੋੜ੍ਹੀ ਜਿਹੀ ਲਾਗਡਾਟ ਹੁੰਦੀ ਸੀ ਨਾ, ਅਤੇ ਕੁੜੀਆਂ ਨਾਲ ਵੀ ਘੱਟ ਬਣਦੀ ਸੀ, ਮੁੰਡਿਆਂ ਨਾਲ ਵੀ ਘੱਟ ਬਣਦੀ ਸੀਗੀ, ਸਾਰੇ ਇੱਦਾਂ ਕਹਿੰਦੇ ਸੀ ਯਾਰ ਇਹ ਇੰਨਾ ਪੜ੍ਹੀ ਜਾਂਦੀ ਆ, ਇੱਦਾਂ ਕਰੀ ਜਾਂਦੀ ਆ, ਤੁਹਾਡੇ ਨਾਲ ਇਹ ਚੀਜ਼ ਹੁੰਦੀ ਸੀਗੀ? ਨਹੀਂ, ਐਸਾ ਨਹੀਂ ਹੋਇਆ, ਬਿਕੋਜ਼ ਆਈ ਐਮ ਅ ਵੈਰੀ ਫਰੈਂਡਲੀ ਪਰਸਨ, ਹੈ ਨਾ, ਔਰ ਮੈਨੂੰ ਹੁੰਦਾ ਕਿ ਚਲੋ ਕਿਸੇ ਨੂੰ ਹੈਲਪ ਦੀ ਲੋੜ ਹੈ। ਬੀਂਗ ਅ ਟੌਪਰ, ਮੈਂ ਸਭ ਤੋਂ ਬ੍ਰਾਈਟ ਸੀ ਕਲਾਸ 'ਚ ਵੀ, ਐਂਡ ਕਾਲਜ ਯੂਨੀਵਰਸਿਟੀ 'ਚ 2 ਵਾਰ ਯੂਨੀਵਰਸਿਟੀ ਗੋਲਡ ਮੈਡਲ ਮਿਲਿਆ ਹੋਇਆ, ਅਤੇ ਮੈਨੂੰ ਇਹ ਹੁੰਦੀ ਸੀ ਕਿ ਚਲੋ ਕਿਸੇ ਨੂੰ ਅਗਰ ਮੇਰੀ ਹੈਲਪ ਦੀ ਲੋੜ ਹੈ ਜਾਂ ਸਪੋਰਟ ਦੀ ਲੋੜ ਹੈ, ਦੈਨ ਮੇਰਾ ਕੀ ਜਾਂਦਾ, ਹੈ ਨਾ, ਇਟਸ ਐਨ ਐਫਰਟ ਓਨਲੀ। ਸੋ ਹਮੇਸ਼ਾ ਅੱਗੇ ਵੱਧ ਚੜ੍ਹ ਕੇ ਹਿੱਸਾ ਲੈ ਲੈਂਦੇ ਸੀ। ਨਕਲ ਕਰਵਾ ਦਿੰਦੇ ਸੀਗੇ ਕਿ ਇਹ ਹੈਲਪ ਹੁੰਦੀ ਹੈ ਨਾ, ਚਲੋ ਟੌਪਰ ਕੁੜੀ ਆ, ਇੱਦਾਂ ਹੁੰਦਾ ਨਾ, ਜੇ ਕੁੜੀ ਟੌਪ ਕਰਦੀ ਆ ਸੀ, ਇਹੀ ਅਰਦਾਸਾਂ ਹੁੰਦੀਆਂ ਸੀ, ਇਹ ਨਹੀਂ ਸੀ ਅਰਦਾਸ ਕਰਦੇ ਵੀ ਮੈਨੂੰ ਵੀ, ਹੈ ਨਾ, ਉਨਾ ਚਲੋ ਜੋ ਮੈਂ ਯਾਦ ਕੀਤਾ ਉਹ ਪੇਪਰ ਦੇ ਵਿੱਚ ਆਵੇ, ਇੱਦਾਂ ਹੁੰਦਾ ਸੀਗਾ ਵੀ ਮੇਰੇ ਅੱਗੇ ਜਿਹੜੀ ਕੁੜੀ ਹੋਵੇ ਜਾਂ ਮੁੰਡਾ ਹੋਵੇ ਉਹ ਚੰਗਾ ਹੋਵੇ, ਟੌਪਰ ਹੋਵੇ। ਉਹਦੇ 'ਚ ਬੜਾ ਮੈਨੂੰ ਇੱਕ ਇੰਟਰਸਟਿੰਗ ਕਿੱਸਾ ਯਾਦ ਆ ਰਿਹਾ। ਸੋ ਇੱਕ ਦਿਨ ਲਾਈਕ ਕਾਲਜ ਵਿੱਚ ਮੇਰੇ ਮੋਮ ਮੈਨੂੰ ਛੱਡਣ ਗਏ, ਕਈ ਵਾਰ ਉਹਨਾਂ ਨੂੰ ਹੁੰਦਾ ਸੀ ਨਹੀਂ ਇਗਜ਼ਾਮਸ ਨੇ, ਖੁਦ ਨਾ ਡਰਾਈਵ ਕਰਕੇ ਜਾਏ, ਹੈ ਨਾ, ਧਿਆਨ ਕਿਤੇ ਹੋਰ ਹੋਏਗਾ, ਉਹ ਛੱਡਣ ਗਏ ਮੈਨੂੰ, ਅਤੇ ਮੈਂ ਨਿਕਲ ਗਈ ਅੰਦਰ ਐਗਜ਼ਾਮੀਨੇਸ਼ਨ ਸੈਂਟਰ 'ਚ, ਅਤੇ ਉਹ ਬਾਹਰ ਖੜ੍ਹੇ ਸੀ, ਹੈ ਨਾ, ਅਤੇ ਮੁੰਡੇ ਖੜ੍ਹੇ ਸੀ ਇੰਨਾ ਗਰੁੱਪ, ਉਹ ਕਹਿੰਦੇ ਸੀ ਅੱਛਾ ਯਾਰ ਤੇਰਾ ਰੋਲ ਨੰਬਰ ਕਿਹਦੇ ਪਿੱਛੇ ਆ, ਹੈ ਨਾ,
ਸਾਰਿਆਂ ਦੇ ਅੱਖਾਂ 'ਚ ਲਾਈਟ ਜੀ ਆਏਗੀ, ਅੱਛਾ ਟੋਪਰ ਦੇ ਪਿੱਛੇ ਫਿਰ ਇਹ ਤਾਂ ਪਾਸ ਹੈ, ਪਤਾ ਚੱਲ ਰਿਹਾ ਸੀ ਕਿ ਉਹਨਾਂ ਦੀ ਤਿਆਰੀ ਨਹੀਂ ਹੈ ਨਾ, ਤੇ ਦੂਸਰੇ ਮੁੰਡੇ ਕਹਿੰਦੇ ਬੜਾ ਉੱਡੀ ਨਾ, ਫਿਰ ਤੂੰ ਪੱਕਾ ਫੇਲ ਹੈ ਕਿਉਂਕਿ ਉਹਨੇ ਇੰਨਾ ਲਿਖਣਾ ਹੈ ਨਾ, ਇੰਨਾ ਲਿਖਣਾ ਹੈ, ਲਾਸਟ ਮਿੰਟ ਤੱਕ ਵਾਰੀ ਨਹੀਂ ਆਉਣੀ, ਤੂੰ ਪਿੱਛੋਂ ਹੱਥ ਮਾਰੀ ਜਾਏਗਾ, ਕਦੀ ਸ਼ੀਟ ਅੱਗੇ ਕਰੀ ਜਾਏਗਾ, ਕਿ ਚੀਟਿੰਗ ਹੋਣੀ ਨਹੀਂ। ਉਹ ਕਹਿੰਦਾ ਅੱਛਾ ਤੂੰ ਕਿਵੇਂ ਕਹਿ ਸਕਦਾ, ਕਹਿੰਦਾ ਮੈਂ ਵੀ ਬਹਿ ਚੁੱਕਿਆ ਇੱਕ ਵਾਰ, ਮੇਰਾ ਵੀ ਨੰਬਰ ਲੱਗਿਆ ਸੀ ਤੇ ਮੈਂ ਫੇਲ ਹੀ ਹੋਇਆ ਸੀ ਉਦੋਂ। ਬਿਕੋਜ਼ ਯੂ ਨੋ ਮੇਰੇ ਕੋਲ ਹਿਊਮੈਨਿਟੀਜ਼ ਦੇ ਸਬਜੈਕਟ ਸੀ, ਹਿਊਮਨ ਰਾਈਟ, ਸਾਈਕੋਲੋਜੀ, ਪਬਲਿਕ ਪੋਲਿਸੀ, ਉਹਦੇ 'ਚ ਮਤਲਬ ਇੰਨਾ ਲਿਖਣਾ ਪੈਂਦਾ ਹੈ, ਸਿਲੇਬਸ ਇੰਨਾ ਵਾਸਟ ਹੁੰਦਾ, ਤੇ ਚੀਟਿੰਗ ਦਾ ਹੈ ਹੀ ਨਹੀਂ ਸਕੋਪ। ਚੀਟਿੰਗ ਤੁਸੀਂ ਕਿਸੇ ਨੂੰ ਨਹੀਂ ਕਰਵਾਈ? ਨਾ ਕੀਤੀ ਨਾ ਕਰਵਾਈ, ਟਾਈਮ ਹੀ ਨਹੀਂ ਸੀ। ਇਹ ਟੋਪਰਾਂ ਦੇ ਹੀ ਹੁੰਦਾ ਨਾ ਦਿਲਜੋਤ, ਘਰ 'ਚ ਮਾਹੌਲ ਇੱਦਾਂ ਦਾ ਸੀਗਾ ਨਾ ਕਿ ਮੰਮੀ ਡੈਡੀ ਡਾਕਟਰ ਸੀਗੇ ਨਾ, ਮਤਲਬ ਫਿਲਮ ਲੈਣ ਵਾਲੇ, ਐਕਟਿੰਗ ਲੈਣ ਵਾਲੇ ਨਹੀਂ ਸੀਗਾ ਕੋਈ, ਹੈ ਨਾ? ਦਿਲਜੋਤ ਹੋਰਾਂ ਨੂੰ ਕਿੱਦਾਂ ਲੱਗਿਆ ਕਿ ਇਸ ਲੈਨ ਵੱਲ ਆਉਣਾ ਚਾਹੀਦਾ? ਸੋ ਮੇਰੇ ਹੀ ਹਮੇਸ਼ਾ ਰੁਚੀ ਜਾਂ ਪੈਸ਼ਨ ਕਹਿ ਲਓ, ਜ਼ੀਲ ਸੀਗੀ ਕਿ ਮੈਂ ਐਕਟਰ ਬਣਾ, ਔਰ ਮੈਂ ਕਾਲਜ ਤੋਂ, ਇਨਫੈਕਟ ਸਕੂਲ ਤੋਂ ਮੈਂ ਹਮੇਸ਼ਾ ਇਨਵੋਲਵ ਰਹਿੰਦੀ ਸੀ ਐਕਸਟਰਾ ਕਰੀਕੁਲਰ ਐਕਟੀਵਿਟੀਜ਼ ਦੇ ਵਿੱਚ, ਭਾਵੇਂ ਡਾਂਸ ਕੰਪੀਟੀਸ਼ਨਸ ਹੋ ਰਹੇ ਨੇ, ਡਿਬੇਟਸ ਹੋ ਰਹੇ ਨੇ, ਪਲੇਜ਼ ਹੋ ਰਹੇ ਨੇ, ਮਤਲਬ ਕਦੀ ਐਸਾ ਟਾਈਮ ਨਹੀਂ ਹੋਇਆ ਮੈਨੂੰ ਜੋ ਕੁਛ ਨਹੀਂ ਵੀ ਆਉਂਦਾ ਹੁੰਦਾ ਸੀ ਐਕਸਟਰਾ ਕਰੀਕੁਲਰ 'ਚ, ਮੈਂ ਉਹਦੇ 'ਚ ਵੀ ਨਾਂ ਲਿਖਵਾਉਂਦੀ ਸੀ, ਹੈ ਨਾ, ਜਿਵੇਂ ਫਲਾਵਰ ਅਰੇਂਜਮੈਂਟ, ਇਹ ਵੋ, ਮੈਨੂੰ ਕ੍ਰੀਏਟਿਵ ਚੀਜ਼ਾਂ ਕਰਨ ਦਾ ਬਹੁਤ ਸ਼ੌਂਕ ਸੀ, ਔਰ ਮੈਂ ਕਰਦੀ ਰਹੀ ਫਿਰ ਕਾਲਜ, ਯੂਨੀਵਰਸਿਟੀ, ਐਂਡ ਮੈਨੂੰ ਇਹ ਪੱਕਾ ਪਤਾ ਸੀ ਕਿ ਮੈਂ ਐਕਟਰ ਹੀ ਬਣਨਾ, ਬਟ ਐਟ ਦ ਸੇਮ ਟਾਈਮ ਮੈਂ ਆਪਣੀ ਅਕੈਡਮਿਕਸ ਨੂੰ ਵੀ ਇੰਜੋਏ ਕਰਦੀ ਸੀ, ਐਂਡ ਮੈਂ ਚਾਹੁੰਦੀ ਸੀ ਮੈਂ ਕੰਪਲੀਟ ਕਰਾਂ ਆਪਣੀ ਐਜੂਕੇਸ਼ਨ, ਵਿਚ ਆਈ ਡਿਡ। ਸੋ ਉਹਨੂੰ ਬੜਾ ਹੀ ਮਤਲਬ ਬੈਲੈਂਸ ਕਰਕੇ, ਮੈਂ ਬੈਚਲਰਸ ਕਥਕ 'ਚ ਵੀ ਕੀਤੇ ਨੇ, ਸੋ ਹਾਂਜੀ, ਸੋ ਮੈਂ ਕਥਕ ਵਿੱਚ ਪ੍ਰੋਪਰ ਥਿਊਰੀ ਐਂਡ ਪ੍ਰੈਕਟੀਕਲ ਕਰਕੇ ਆਈ ਡਿਡ ਦੇ ਬੈਚਲਰਸ। ਸੋ ਆਈ ਥਿੰਕ ਜਿੱਥੇ ਤੁਹਾਡਾ ਇੰਟਰਸਟ ਹੈ ਉਹ ਤੁਹਾਨੂੰ ਬੋਝ ਨਹੀਂ ਲੱਗਦਾ, ਤੁਹਾਨੂੰ ਲੱਗਦਾ ਨਹੀਂ ਮੈਂ ਮੈਨੇਜ ਕਰ ਲੂੰਗੀ, ਔਰ ਮੈਂ ਕੀਤਾ। ਜਿੱਦਾਂ ਕਿਤੇ ਆਪਣਾ ਨਾ ਸਟੱਡੀ ਵੱਲ ਜਦੋਂ ਆਪਾਂ ਇੰਨੇ ਖੁੱਬੇ ਹੋਏ, ਇੰਨੀ ਰੁਚੀ ਹੋਵੇ ਸਟੱਡੀ ਵੱਲ, ਹੈ ਨਾ, ਫਿਰ ਫੈਮਿਲੀ ਦਾ ਵੀ ਕਿਤੇ ਨਾ ਕਿਤੇ ਰੁਝਾਨ ਹੁੰਦਾ ਵੀ ਤੁਸੀਂ ਇੰਨੀ ਬੱਚੇ ਤੁਸੀਂ ਇੰਨੀ ਸਟੱਡੀ ਕਰ ਰਹੇ ਹੋ, ਵੀ ਤੁਸੀਂ ਅਸੀਂ ਡਾਕਟਰੀ ਲਾਈਨ ਦੇ ਵਿੱਚ ਆ, ਤੁਸੀਂ ਮੈਡੀਕਲ ਕਰੋ, ਇੱਦਾਂ ਕਰੋ, ਹੈ ਨਾ। ਸੋ ਪੇਰੈਂਟਸ ਦੀ ਕਿੰਨੀ ਸਪੋਰਟ ਸੀਗੀ ਤੁਹਾਨੂੰ? ਪੇਰੈਂਟਸ ਹਮੇਸ਼ਾ ਤੋਂ ਬਹੁਤ ਸਪੋਰਟਿਵ ਰਹੇ ਨੇ, ਉਹਨਾਂ ਨੇ ਕਿਹਾ ਕਿ ਤੁਸੀਂ ਜੋ ਬਣਨਾ ਚਾਹੁੰਦੇ ਹੋ, ਫਰੋਮ ਆਰ ਸਾਈਡ ਖੁੱਲੀ ਛੁੱਟੀ ਹੈ, ਤੁਸੀਂ ਬਣੋ, ਬਟ ਆਪਣਾ 100% ਦਿਓ, ਕਿ ਤੁਹਾਡਾ ਦਿਲ ਖੁਸ਼ ਹੋਣਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ ਕਿ ਜੇ ਕੋਈ ਜੋਬ ਕਰ ਰਹੇ ਹੋ ਜਾਂ ਕੋਈ ਐਸੀ ਫੀਲਡ ਚੁਣ ਲਈ ਕਿ ਘੜੀ ਦੇਖੀ ਜਾ ਰਹੇ ਹਾਂ ਆਪਾਂ, ਨਾ ਕਿ 5 ਵੱਜਣਗੇ ਵਾਪਸ ਜਾਈਏ। ਸੋ ਉਹ ਉੱਥੇ ਹੀ ਪੋਸੀਬਲ ਹੈ ਜਿੱਥੇ ਤੁਹਾਡਾ ਜੀ ਲੱਗਦਾ ਹੈ, ਜਿੱਥੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਹੈ ਨਾ, ਵੇਅਰ ਯੋਰ ਹਾਰਟ ਟੇਕਸ ਯੂ। ਸੋ ਉਹ ਜ਼ਰੂਰੀ ਹੈ, ਸੋ ਹਮੇਸ਼ਾ ਸਪੋਰਟਿਵ ਸੀ, ਅੱਜ ਵੀ ਸਪੋਰਟਿਵ ਨੇ, ਐਂਡ ਜਿੰਨੀ ਖੁਸ਼ੀ ਉਹਨਾਂ ਨੂੰ ਹੁੰਦੀ ਹੈ ਵੈਨ ਆਈ ਡੂ ਅ ਪ੍ਰੋਜੈਕਟ, ਆਈ ਡੋਂਟ ਥਿੰਕ ਕਿਸੇ ਹੋਰ ਨੂੰ ਹੁੰਦੀ ਹੋਏਗੀ। ਸੋ ਆਮ ਵੈਰੀ ਲੱਕੀ, ਵੈਰੀ ਹੰਬਲਡ। ਸੁਮੇਲਾ ਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ, ਸੋ ਪਤਾ, ਪਰ ਇਹ ਨਹੀਂ ਪਤਾ ਹੋਣਾ ਕਿ ਇਹਨਾਂ ਦਾ ਜਿਹੜਾ ਡੈਬਿਊ ਹੋਇਆ ਬਹੁਤ ਕਮਾਲ ਦਾ ਹੋਇਆ, ਦਿਲਜੀਤ ਭਾਜੀ ਉਹਨਾਂ ਨਾਲ ਹੋਇਆ ਸੀਗਾ ਨਾ, ਤੇ ਰਾਸ਼ੀ ਮਿਲ ਗਈ ਮਿਲਾ ਦਾ। ਬਿਲਕੁਲ, ਪਟਿਆਲਾ ਪੈਗ ਤੋਂ, ਹਾਂ, ਪਟਿਆਲਾ ਪੈਗ ਤੋਂ, ਤੇ ਬੜਾ ਹੀ ਉਹ ਅੱਜ ਤੱਕ ਕਿਸੇ ਇਵੈਂਟ ਤੇ ਪਾਰਟੀਆਂ ਤੇ ਜਾਂਦੇ ਆ, ਉਹ ਅੱਜ ਵੀ ਵੱਜ ਰਿਹਾ, ਇਟਸ ਐਨ ਐਵਰ ਗ੍ਰੀਨ ਪ੍ਰੋਜੈਕਟ। ਇਹ ਕੁੜੀ ਆ ਜਿਹਨੂੰ ਵੇਖ ਕੇ ਪਟਿਆਲਾ ਪੈਗ ਲੱਗਦੇ ਆ ਕਹਿ ਸਕਦੇ ਹੋ। ਸੋ ਮਤਲਬ ਉਹ ਕਿੱਦਾਂ ਦਾ ਸੀ ਐਕਸਪੀਰੀਅੰਸ ਜਦੋਂ, ਮਤਲਬ ਪਹਿਲਾਂ ਨਾ ਅੱਜ ਦੀ ਗੱਲ ਕਰੀਏ ਤਾਂ ਅੱਜ ਵੀ ਹਰ ਇੱਕ ਦਾ ਸੁਪਨਾ ਹੁੰਦਾ ਵੀ ਦਿਲਜੀਤ ਭਾਜੀ ਉਹਨਾਂ ਨਾਲ ਕੰਮ ਕਰ ਲਈਏ, ਇਕੱਲੇ ਦਿਲਜੀਤ ਭਾਜੀ ਨਹੀਂ ਮੈਂ ਕਹੂੰਗਾ, ਇਹਨਾਂ ਨੇ ਸਰਤਾਜ ਭਾਜੀ ਨਾਲ ਕੰਮ ਕੀਤਾ, ਗੁਰਨਾਮ ਭਾਜੀ ਨਾਲ ਕੰਮ ਕੀਤਾ, ਮਤਲਬ ਸੁਪਰ ਡੁਪਰ, ਜਿਹਨਾਂ ਦਾ ਨਾ ਹਰ ਇੱਕ ਦਾ ਸੁਪਨਾ ਹੁੰਦਾ ਵੀ ਉਹਨਾਂ ਨਾਲ ਅਸੀਂ ਕੰਮ ਕਰੀਏ, ਪਰ ਤੁਸੀਂ ਥੋੜੀ ਸ਼ੁਰੂਆਤ ਹੀ ਉੱਥੋਂ ਹੋਈ ਹੈ ਨਾ। ਹਾਂਜੀ, ਹਾਂ, ਉਹ ਬੜਾ ਹੀ ਕਮਾਲ ਦਾ ਐਕਸਪੀਰੀਅੰਸ ਸੀ, ਹੈ ਨਾ, ਮੈਨੂੰ ਫੋਨ ਆਇਆ, ਵਿਰਸਾ ਆਰਟਸ ਦੀ ਟੀਮ ਹੁੰਦੀ ਸੀ ਉਦੋਂ, ਡਾਇਰੈਕਟਰਸ ਨੇ ਕਾਲ ਕੀਤਾ ਜੀ, ਅੱਛਾ ਇਹ ਸੌਂਗ ਸ਼ੂਟ ਹੋ ਰਿਹਾ, ਪਟਿਆਲਾ ਪੈਗ ਟਾਈਟਲ ਹੈ, ਐਂਡ ਸਾਨੂੰ ਐਕਟਰੈਸ ਚਾਹੀਦੀ ਹੈ ਫੋਰ ਦ ਸੌਂਗ, ਬਿਕੋਜ਼ ਇਹਦੇ 'ਚ ਲੜਕੀ ਦੇ ਕਰਨ ਲਈ ਹੈ ਬਹੁਤ ਕੁਛ, ਐਂਡ ਸਟੋਰੀ ਸਾਰੀ ਲੜਕੀ ਦੇ ਬੇਸ 'ਤੇ ਹੈ, ਐਜ਼ ਯੂ ਹੈਵ ਸੀਨ ਦ ਸੌਂਗ, ਉਹ ਮੂਵ ਕਰਨੀ ਹੈ ਵਿਦ ਯੋਰ ਐਕਸਪ੍ਰੈਸ਼ਨਸ, ਗਾਣਾ ਸਪੈਸ਼ਲੀ, ਬਿਕੋਜ਼ ਗਾਣੇ 'ਚ ਕੋਈ ਡਾਇਲੋਗ ਨਹੀਂ ਹੁੰਦਾ, ਸੋ ਯੂ ਨੀਡ ਐਕਟਿੰਗ ਆਲ ਦ ਮੋਰ, ਤੁਹਾਡੀ ਅੱਖਾਂ ਦੇ ਥਰੂ, ਤੁਹਾਡੀ ਬੋਡੀ ਲੈਂਗੁਏਜ, ਤੁਹਾਡੇ ਹਾਉ ਪਾਓ, ਤੁਹਾਡਾ ਫੇਸ, ਚਿਹਰਾ, ਸਭ ਕੁਛ, ਹੈ ਨਾ। ਸੋ ਦੇ ਵਾਂਟਡ ਐਨ ਐਕਟਰੈਸ, ਕਿਉਂਕਿ ਵੱਡਾ ਗਾਣਾ ਸੀ ਉਹਨਾਂ ਲਈ, ਦਿਲਜੀਤ ਐਂਡ ਸਾਰੇ ਡਾਇਰੈਕਟਰਸ, ਦੇ ਵਾਂਟਡ ਕਿ ਐਕਟਰ ਹੀ ਹੋਣੀ ਚਾਹੀਦੀ ਹੈ ਲੜਕੀ। ਸੋ ਦੈਨ ਆਈ ਗੋਟ ਅ ਕਾਲ, ਐਂਡ ਸਾਡਾ ਇਨਫੈਕਟ ਇੱਕ ਦਿਨ ਤੋਂ ਬਾਅਦ ਹੀ ਸ਼ੂਟ ਸੀ। ਅੱਛਾ, ਹਾਂਜੀ, ਇਟ ਵਾਸ ਵੈਰੀ ਕੁਇਕ, ਤੇ ਬਿਕੋਜ਼ ਦਿਲਜੀਤ ਨੇ ਉਸ ਤੋਂ ਬਾਅਦ US ਜਾਣਾ ਸੀ, ਆਈ ਥਿੰਕ ਫੋਰ ਹਿਸ ਸ਼ੋਜ਼ ਔਰ ਸਮ ਵਰਕ, ਤੇ ਮੈਂ ਉਹਨਾਂ ਨੂੰ ਕਿਹਾ, ਐਂਡ ਸਾਰਾ ਚੀਜ਼ਾਂ ਯੂ ਨੋ ਜੋ ਹੋਣਾ ਹੁੰਦਾ ਉਹ ਸਾਰਾ ਇਟ ਫਾਲਸ ਇਨ ਟੂ ਪਲੇਸ ਇੱਕ ਦਿਨ ਵਿੱਚ, ਸਿਰਫ ਇੱਕ ਦਿਨ ਸੀਗਾ, ਤੇ ਫਟਾਫਟ ਕੋਸਟਿਊਮਸ ਕੀਤੇ, ਯੈਸ ਹੋਈ, ਹੈ ਨਾ, ਐਵਰੀਥਿੰਗ ਹੈਪਨ, ਤੇ ਸ਼ੂਟ ਤੇ ਇੰਨਾ ਅੱਛਾ ਮਾਹੌਲ ਸੀ, ਕਮਾਲ ਦਾ ਮਾਹੌਲ, ਦਿਲਜੀਤ ਬਹੁਤ ਸਪੋਰਟਿਵ ਨੇ ਐਜ਼ ਅ ਕੋ ਐਕਟਰ, ਐਂਡ ਉਹਨਾਂ ਨੂੰ ਹੁੰਦਾ ਕਿ ਕੰਮ ਬੈਸਟ ਹੋਣਾ ਚਾਹੀਦਾ, ਐਂਡ ਟੀਮ ਹੈਜ਼ ਟੂ ਬੀ ਹੈਪੀ, ਤੇ ਜਦੋਂ ਤੁਹਾਡਾ ਸਫ਼ਰ ਵਧੀਆ ਹੁੰਦਾ, ਮੈਨੂੰ ਲੱਗਦਾ ਫਿਰ ਗੋਲ, ਐਂਡ ਗੋਲ ਉਹੀ ਹੁੰਦਾ ਕਿ ਵਧੀਆ ਪ੍ਰੋਜੈਕਟ ਬਣੇ, ਔਰ ਉਹ ਅੱਛਾ ਹੀ ਬਣਦਾ ਫਿਰ,
ਕਿਉਂਕਿ ਵਾਈਬਸ ਤੇ ਔਰਾ ਬਹੁਤ ਮੈਟਰ ਕਰਦੀ ਹੈ। ਦਿਲਜੀਤ ਇੱਕ ਇਦਾਂ ਹੁੰਦਾ ਨਾ ਜਦੋਂ ਆਪਣੀ ਸ਼ੁਰੂਆਤ ਇੱਕ ਇਦਾਂ ਦੇ ਲੈਵਲ ਤੋਂ ਹੋ ਜਾਏ ਨਾ ਫਿਰ ਆਪਾਂ ਨੂੰ ਕਿਤੇ ਨਾ ਕਿਤੇ ਜ਼ਿੰਮੇਵਾਰੀ ਬਣ ਜਾਂਦੀ ਵੀ ਇਦੋਂ ਹੇਠਾਂ ਨਹੀਂ ਆਉਣਾ, ਇਦੋਂ ਉੱਪਰ ਹੀ ਕਰਨਾ ਹਨਾ। ਤੁਹਾਡੇ ਵੀ ਜ਼ਿਹਨ 'ਚ ਕਿਤੇ ਨਾ ਕਿਤੇ ਰਹਿੰਦਾ ਸੀਗਾ ਵੀ ਕੋਈ ਫਿਲਮ ਵੀ ਮਿਲੇ, ਕੋਈ ਵੀ ਸੌਂਗ ਵੀ ਕਰਨਾ ਤਾਂ ਇਸ ਲੈਵਲ ਦਾ ਹੀ ਕਰਨਾ, ਇਦੋਂ ਨੀਚੇ ਨਹੀਂ ਕਰਨਾ। ਤੁਹਾਡੇ ਚੱਲਦਾ ਸੀ ਮੈਨੇ ਦੇ ਵਿੱਚ? ਸੀ ਮੈਨੂੰ ਹਮੇਸ਼ਾ ਹੀ ਹੁੰਦਾ ਸੀਗਾ ਕਿ ਕੋਈ ਵੀ ਮੈਨੂੰ ਫਿਲਮ ਦਾ ਸਕ੍ਰਿਪਟ ਮਿਲੇ ਜਾਂ ਕਿਰਦਾਰ ਨਿਭਾਉਣ ਦਾ ਮੌਕਾ ਮਿਲੇ, ਪਹਿਲਾਂ ਤਾਂ ਮੇਰਾ ਆਪਣਾ ਕਿਰਦਾਰ ਉਹਦੇ 'ਚ ਕੁਛ ਹੋਵੇ ਕਰਨ ਲਈ, ਸਿਰਫ ਇੱਕ ਡੈਕੋਰੇਟਿਵ ਨਾ ਹੋਵੇ ਜਾਂ ਓਬਜੈਕਟੀਫਾਈਡ ਨਾ ਹੋਵੇ ਕਿ ਕੁਛ ਕਰਨ ਲਈ ਨਹੀਂ ਹੈ। ਜਿਵੇਂ ਮੈਂ ਜਿੰਨੀਆਂ ਫਿਲਮਸ ਕੀਤੀਆਂ, ਈਵਨ ਜਿਹੜੇ ਗਾਣੇ ਵੀ ਕੀਤੇ ਹੈ ਨਾ, ਉਹਦੇ 'ਚ ਸਭ 'ਚ ਤੁਸੀਂ ਦੇਖੋਗੇ ਕਿ ਲੜਕੀ ਦਾ ਇੱਕ ਪੂਰਾ ਕੈਰੇਕਟਰ ਹੈ। ਬਿਲਕੁਲ, ਇਹ ਨਹੀਂ ਕਿ ਸਿਰਫ ਤੁਸੀਂ ਬਸ ਦਰਖਤਾਂ ਦੇ ਆਲੇ ਦੁਆਲੇ ਡਾਂਸ ਕਰਕੇ ਆ ਗਏ ਹੈ ਨਾ, ਦੇਰ ਇਜ਼ ਨਥਿੰਗ ਟੂ ਡੂ, ਆਈ ਡੋਂਟ ਵਾਂਟ ਟੂ ਡੂ ਦੈਟ ਹੈ ਨਾ। ਮੈਨੂੰ ਚਾਹੀਦਾ ਹੈ ਕਿ ਬਤੌਰ ਐਕਟਰ ਤੁਸੀਂ ਆਪਣਾ ਐਕਟਿੰਗ ਸਕਿੱਲ ਦਿਖਾਉਣ ਦਾ ਤੁਹਾਨੂੰ ਮੌਕਾ ਮਿਲੇ। ਸੋ ਉਹ ਮੇਰੀ ਕੰਸਿਡਰੇਸ਼ਨ ਹਮੇਸ਼ਾ ਰਹਿੰਦੀ ਹੈ। ਚੀਜ਼ਾਂ ਚੱਲਦੀਆਂ ਨੇ ਨਾ, ਕਹਾਣੀ ਕਿਤੇ ਹੋਰ ਚੱਲ ਰਹੀ ਹੁੰਦੀ ਆ, ਗੀਤ ਦੇ ਸ਼ਬਦ ਕੋਈ ਹੋਰ ਹੁੰਦੇ ਆ, ਬਿਲਕੁਲ ਉਹ ਕਿਤੇ ਦਿਖਾ ਕੁਝ ਹੋ ਰਹੇ ਹੁੰਦੇ ਆਪਾਂ। ਮਤਲਬ ਹੁਣ ਮੈਂ ਇੰਨੀ ਲੱਕੀ ਸੀ, ਇੰਨੀ ਫੋਰਚੂਨੇਟ ਸੀ ਕਿ ਜਿੰਨਾ ਮੇਲ ਐਕਟਰਸ ਨੂੰ ਕਰਨ ਦਾ ਮੌਕਾ ਮਿਲਦਾ ਹੈ ਉਨਾ ਹੀ ਮੇਰਾ ਕਿਰਦਾਰ ਸਟਰੋਂਗ ਹੁੰਦਾ ਹੈ। ਬਿਕੋਜ਼ ਤੁਸੀਂ ਇੱਕ ਐਕਟਰ ਹੋ ਹੈ ਨਾ, ਤੁਹਾਡੀ ਜੌਬ ਹੈ ਇੱਕ ਐਕਟਿੰਗ ਪ੍ਰਾਵੈਸ ਦਿਖਾਉਣੀ, ਐਕਟਿੰਗ ਸਕਿੱਲ ਦਿਖਾਉਣੀਆਂ, ਅਤੇ ਅਗਰ ਤੁਸੀਂ ਉਹੀ ਨਹੀਂ ਕਰ ਪਾ ਰਹੇ ਜਾਂ ਤੁਹਾਨੂੰ ਉਹੀ ਪਲੈਟਫਾਰਮ ਨਹੀਂ ਦੇ ਰਹੀ ਟੀਮ, ਦੈਨ ਇਟਸ ਨਥਿੰਗ ਡੂਇੰਗ ਹੈ ਨਾ। ਉਹਦੇ 'ਚ ਫਿਰ ਤੁਹਾਨੂੰ ਖੁਦ ਵੀ ਸੈਟਿਸਫੈਕਸ਼ਨ ਨਹੀਂ ਹੁੰਦੀ। ਟੇਸ਼ਨ ਫਿਲਮ ਕੀਤੀ ਬਾ ਕਮਾਲ ਹੈ ਨਾ, ਅਤੇ ਸਾਡੇ ਪੰਜਾਬੀ ਟੇਸ਼ਨ ਅਤੇ ਟੇਸ਼ਨ ਦਾ ਬਹੁਤ ਇੱਕ ਚੰਗਾ ਨਾਤਾ, ਜਦੋਂ ਅਸੀਂ ਸਰਚ ਕਰਦੇ ਹਾਂ ਤਾਂ ਟੇਸ਼ਨ ਮੂਵੀ ਵੀ ਆਉਂਦੀ ਅਤੇ ਪੰਜਾਬੀ ਟੇਸ਼ਨ ਵੀ ਆਉਂਦਾ, ਕਿੱਥੇ ਕਿੱਥੇ ਚੱਲਦੇ ਆ, ਆਪਣਾ ਕਾਫੀ ਐਸੋਸੀਏਸ਼ਨ ਹੈ, ਐਸੋਸੀਏਸ਼ਨ ਹੈ ਕਾਫੀ। ਬਿਲਕੁਲ ਬਿਲਕੁਲ। ਸੋ ਉਸ ਤੋਂ ਬਾਅਦ ਨਾ ਬਹੁਤ ਕਮਾਲ ਦੀ ਫਿਲਮ ਆ, ਅਤੇ ਜਦੋਂ ਹੁਣ ਕਹਾਣੀ ਤੁਹਾਡੇ ਤੱਕ ਰੰਗ ਰੱਤਾ ਵੀ ਆਈ ਤਾਂ ਫਿਰ ਵੀ ਕਈ ਸਵਾਲ ਜਿਹਨ 'ਚ ਆਉਂਦੇ ਹੁੰਦੇ ਆ ਨਾ ਵੀ ਇਹ ਕਹਾਣੀ ਕਰੀਏ ਨਾ ਕਰੀਏ, ਤੁਹਾਨੂੰ ਵੀ ਲੱਗਦਾ ਸੀਗਾ ਕਿਸ ਨਾਲ ਸਲਾਹ ਕੀਤੀ? ਜਦੋਂ ਮੈਂ ਸਕ੍ਰਿਪਟ ਸੁਣਿਆ ਅਤੇ ਮੈਂ ਆਪਣਾ ਕੈਰੇਕਟਰ ਸੁਣਿਆ, ਮੈਂ ਕਿਹਾ ਯੈਸ ਆਈ ਐਮ ਡੂਇੰਗ ਇਟ, ਬਿਕੋਜ਼ ਕਿਰਦਾਰ ਇੰਨਾ ਸਟਰੋਂਗ ਹੈ। ਟ੍ਰੇਲਰ 'ਚ ਤਾਂ ਇੱਕ ਝਲਕ ਹੁੰਦੀ ਹੈ, ਇੱਕ ਰਿਫਲੈਕਸ਼ਨ ਹੁੰਦੀ ਹੈ, ਬਟ ਜਦੋਂ ਫਿਲਮ ਦੇਖੋਗੇ ਤਾਂ ਇੱਕ ਲੜਕੀ ਦਾ ਕਿਰਦਾਰ ਇੰਨਾ ਸਟਰੋਂਗ ਹੋਣਾ, ਮਤਲਬ ਉਹ ਇੱਕ ਐਕਟਰ ਦਾ ਡ੍ਰੀਮ ਹੈ, ਯੂ ਨੋ, ਜਿੱਥੇ ਤੁਹਾਨੂੰ ਕੁਛ ਕਰਨ ਦਾ ਮੌਕਾ ਮਿਲ ਰਿਹਾ ਹੈ। ਇਨਫੈਕਟ ਸ਼ੁਰੂ 'ਚ ਤਾਂ ਐਸੇ ਸੀਨ ਨੇ, ਮੈਂ ਕੈਬ ਡਰਾਈਵਰ ਦਾ ਰੋਲ ਪਲੇ ਕਰ ਰਹੀ ਹਾਂ ਜਦੋਂ ਕੈਨੇਡਾ ਜਾਂਦੀ ਹਾਂ, ਉਸ ਤੋਂ ਬਾਅਦ ਕੈਬ ਡਰਾਈਵਰ ਦਾ ਰੋਲ ਪਲੇ ਕਰ ਰਹੀ ਹਾਂ, ਡਾਇਲੋਗਸ ਵੀ ਨੇ, ਯੂ ਨੋ, ਰੂਲਸ ਵੀ ਦੇਖਣੇ ਹੈ, ਡਰਾਈਵਿੰਗ ਵੀ ਕਰਨੀ ਹੈ, ਐਂਡ ਸਾਰਾ ਸੀਨ 'ਚ ਮੇਰੀ ਇਨਵੋਲਵਮੈਂਟ ਜ਼ਿਆਦਾ ਹੈ ਔਰ ਰੋਸ਼ਨ ਸਿਰਫ ਲਿਸਨਰ ਨੇ ਸ਼ੁਰੂ 'ਚ, ਬਿਕੋਜ਼ ਇੱਕ ਪੈਸੈਂਜਰ ਨੇ ਉਹ, ਹੈ ਨਾ, ਪਹਿਲੇ ਉਸ 'ਚ ਇੰਸੀਡੈਂਟ 'ਚ ਰੂਬਰੂ ਹੋਏ ਨੇ, ਕਿੰਨਾ ਕੁ ਬੋਲਣਗੇ? ਬਿਲਕੁਲ। ਸੋ ਮੈਂ ਜ਼ਿਆਦਾ ਬੋਲ ਰਹੀ ਹਾਂ, ਸੋ ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਔਰ ਆਪਣੀ ਸਕਿੱਲਸ ਵੱਲ, ਐਕਟਿੰਗ ਵੀ ਸਹੀ ਆਵੇ। ਸੋ ਬੜੀ ਇੰਟਰਸਟਿੰਗ ਔਰ ਬੜੀ ਇਨਕ੍ਰੈਡੀਬਲ ਜੀ ਜਰਨੀ ਹੈ। ਕਿਆ ਬਾਤ ਦਿਲਜੋਤ, ਕੀ ਹੁਣ ਕੀ ਅੱਗੇ ਕੀ ਸੁਪਨੇ ਨੇ ਜਦੋਂ ਲਾਈਫ ਅੱਗੇ ਅੱਗੇ ਵਧਦੀ ਹੈ ਨਾ? ਹਾਂਜੀ, ਕਿ ਮੈਂ ਹੁੰਦਾ, ਮੈਂ ਜਿਹਨੂੰ ਇਹ ਪੁੱਛਾਂ ਕਿ ਹੁਣ ਕਿਹਨਾਂ ਨਾਲ ਕੰਮ ਕਰਨਾ ਸੁਪਨਾ, ਕਿਉਂਕਿ ਜਿਹਨਾਂ ਨਾਲ ਸੁਪਨਾ ਸਾਰਿਆਂ ਨਾਲ ਕੰਮ ਤਾਂ ਹੋ ਚੁੱਕਿਆ ਆਲਰੇਡੀ। ਨਹੀਂ, ਆਈ ਥਿੰਕ ਮੈਨੂੰ ਲੱਗਦਾ ਜੋ ਆਫਰ ਹੁੰਦਾ ਮੈਂ ਬੜਾ ਓਪਨ ਮਾਈਂਡਡਨੈਸ ਨਾਲ ਉਹਨਾਂ ਨੂੰ ਸੁਣਦੀ ਹਾਂ ਕਿ ਮੇਰਾ ਕਿਰਦਾਰ ਕੀ ਹੈ, ਸਕ੍ਰਿਪਟ ਕੀ ਹੈ। ਬਾਕੀ ਮੇਰੀ ਹਿੰਦੀ ਫਿਲਮ ਬਤੌਰ ਲੀਡ ਐਕਟਰੈਸ ਰਿਲੀਜ਼ਿੰਗ ਲਈ ਰੈਡੀ ਹੈ। ਵਾਹ, ਕਿਆ ਬਾਤ ਹੈ। ਹਾਂਜੀ, ਤੇ ਉਹ ਬੜੀ ਖੂਬਸੂਰਤ ਫਿਲਮ ਹੈ, ਕ੍ਰਿਸਪ ਰਿਸ਼ਤੇ ਟਾਈਟਲ ਹੈ ਫਿਲਮ ਦਾ, ਐਂਡ ਆਈ ਐਮ ਕਮਿੰਗ ਐਜ਼ ਅ ਲੀਡ। ਅੰਜਲੀ ਕਿਰਦਾਰ ਦਾ ਨਾਮ ਹੈ, ਹਨਾ, ਰਾਜਸਥਾਨੀ ਲੜਕੀ ਦਾ ਰੋਲ ਪਲੇ ਕਰ ਰਹੀ ਹਾਂ। ਸੋ ਹਿੰਦੀ ਸਿਨੇਮਾ ਨੂੰ ਐਕਸਪਲੋਰ ਕਰ ਰਹੀ ਹਾਂ, ਨਾਲ ਨਾਲ ਪੰਜਾਬੀ ਸਿਨੇਮਾ ਨੂੰ। ਪੰਜਾਬੀ ਇਸ ਲਈ ਬਿਕੋਜ਼ ਸਾਡੀ ਲੈਂਗੁਏਜ ਹੈ, ਸਾਡੀ ਭਾਸ਼ਾ, ਸਾਡਾ ਸਿਨੇਮਾ, ਐਂਡ ਵੀ ਆਰ ਅਟੈਚਡ, ਆਪਣੀ ਅਟੈਚਮੈਂਟ ਖਾਸ ਹੈ। ਅੱਗੇ ਹਿੰਦੀ ਸਿਨੇਮਾ ਨਾਲ ਕਰ ਰਹੀ ਹਾਂ, ਬਾਕੀ ਮੈਨੂੰ ਤੁਸੀਂ ਆਈ ਮੀਨ ਸਾਰਿਆਂ ਨਾਲ ਓਬਵੀਅਸਲੀ ਕੰਮ ਕਰ ਚੁੱਕੇ ਹਾਂ। ਸਤਿੰਦਰ ਸਰਤਾਜ ਜੀ ਨਾਲ ਮਤਵਾਲੀਏ ਗਾਣਾ ਸੀ, ਵੈਨਕੂਵਰ ਹੀ ਸ਼ੂਟ ਕੀਤਾ ਸੀ, ਬੜਾ ਖੂਬਸੂਰਤ। ਆਈ ਮੀਨ ਜਿੰਨਿਆਂ ਨਾਲ ਮੈਂ ਕੰਮ ਕਰ ਲਿਆ, ਜਿਵੇਂ ਸਰਤਾਜ ਨੇ, ਹੈ ਨਾ, ਉਹਨਾਂ ਨਾਲ ਫਿਲਮ ਕਰਨ ਦਾ ਮੌਕਾ ਮਿਲੇ, ਦੈਟ ਵਿਲ ਬੀ ਗ੍ਰੇਟ। ਮਤਲਬ ਇੱਕ ਐਕਟਰ ਦੀ ਕਰੇਵਿੰਗ ਇਹੀ ਹੁੰਦੀ ਹੈ ਕਿ ਨਵੇਂ ਕੈਰੇਕਟਰਸ, ਨਵੀਆਂ ਕਹਾਣੀਆਂ, ਔਰ ਅੱਛੇ ਕੋ ਐਕਟਰਸ, ਅੱਛੀਆਂ ਟੀਮਾਂ ਨਾਲ ਕੰਮ ਕਰਨ ਦਾ ਮੌਕਾ ਮਿਲੇ, ਉਹੀ ਇੱਕ ਬਲੈਸਿੰਗ ਹੈ। ਦੇਖੋ ਤੁਸੀਂ, ਮਤਲਬ ਇੱਦਾਂ ਕਿ ਤੁਸੀਂ ਰੱਬ ਤੋਂ ਕੋਲ ਬਹਿ ਕੇ ਆਪਣੀ ਕਿਸਮਤ ਲਿਖਵਾਈ ਹੈ ਨਾ, ਪਹਿਲਾ ਗਾਣਾ ਕੀਤਾ ਉਹ ਬਾ ਕਮਾਲ, ਉਹ ਵੀ ਪੂਰਾ, ਹੈ ਨਾ, ਜਿੱਦਾਂ ਕਿ ਸੁਪਰ ਸਟਾਰ, ਅਤੇ ਹੁਣ ਬਾਲੀਵੁੱਡ ਦੇ ਵਿੱਚ ਵੀ ਬਹੁਤ ਜ਼ਿਆਦਾ ਐਂਟਰੀ ਹੈ ਨਾ। ਹਾਂਜੀ, ਲੱਗ ਰਿਹਾ ਕਿ ਸਾਰਾ ਕੁਝ ਬਹੁਤ ਚੰਗਾ ਚੰਗਾ ਹੋ ਰਿਹਾ ਹੈ ਨਾ। ਹਾਂ, ਮਿਹਨਤ ਹੈ ਇਹਦੇ ਪਿੱਛੇ, ਸ਼ਾਇਦ ਉਹ ਸਿਰਫ ਖੁਦ ਨੂੰ ਪਤਾ ਹੁੰਦੀ ਹੈ, ਮਿਹਨਤ ਹੁੰਦੀ ਹੈ, ਬਟ ਮਿਹਨਤ ਇਕੱਲੀ ਵੀ ਕੁਛ ਨਹੀਂ ਕਰਦੀ। ਬਲੈਸਿੰਗਸ ਹੋਣਾ ਐਂਡ ਕਿਸਮਤ ਹੋਣੀ, ਹੈ ਨਾ, ਉਹ ਬਖਸ਼ ਹੋਣੀ ਕਿ ਹਰ ਚੀਜ਼ ਉੱਦਾਂ ਜਾਵੇ, ਇੱਕ ਡਾਇਰੈਕਸ਼ਨ 'ਚ ਜਾਵੇ, ਉਹ ਵੀ ਜ਼ਰੂਰੀ ਹੈ। ਯੈਸ। ਸੋ ਸਿੰਗਿੰਗ ਦਾ ਕਿੱਥੋਂ ਫਿਰ, ਹੈ ਨਾ, ਤੁਸੀਂ ਪਹਿਲਾਂ ਤੁਸੀਂ ਐਕਟ ਕੀਤਾ, ਹੈ ਨਾ, ਗੀਤਾਂ ਦੇ ਵਿੱਚ ਕੀਤਾ, ਫਿਲਮ 'ਚ ਕੀਤਾ, ਅਤੇ ਸਿੰਗਿੰਗ ਦਾ ਤੁਸੀਂ ਬਾਅਦ ਦੇ ਵਿੱਚ ਕੀਤਾ। ਹਾਂਜੀ, ਹਾਂਜੀ। ਫਿਰ ਉਹ ਕਿੱਦਾਂ ਲੱਗਿਆ ਤੁਹਾਨੂੰ ਸਿੰਗਿੰਗ? ਸਿੰਗਿੰਗ ਦਾ ਹਮੇਸ਼ਾ ਸ਼ੌਂਕ ਸੀ, ਬਟ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਐਕਟਿੰਗ ਇਜ਼ ਮਾਈ ਫਰਸਟ ਲਵ, ਬੀਇੰਗ ਐਨ ਐਕਟ੍ਰੈਸ। ਜਦੋਂ ਮੈਂ ਐਕਟਿੰਗ ਦੇ ਰੋਲਸ ਮਿਲਦੇ ਨੇ, ਸ਼ੌਂਕ ਨਾਲ ਨਾਲ ਚੱਲਦੀ ਸਿੰਗਿੰਗ ਦਾ, ਇਹ ਨਾਲ ਨਾਲ ਚੱਲਦਾ ਸੀਗਾ, ਬਟ ਹੁਣ ਕਿਉਂਕਿ ਫਿਲਮਸ ਮੈਂ ਹੋਰ ਕਰ ਰਹੀ ਹਾਂ, ਸਿੰਗਿੰਗ ਸਿਰਫ ਉਦੋਂ ਜਦੋਂ ਆਫ ਟਾਈਮ ਹੋਵੇ, ਹੈ ਨਾ, ਟਾਈਮ ਵਿੱਚ ਹੈਗਾ, ਕੋਈ ਲੱਗਦਾ ਕਿ ਓਕੇ ਫ੍ਰੀ ਟਾਈਮ ਹੈ ਜਾਂ ਆਫ ਟਾਈਮ ਹੈ, ਤਾਂ ਉਦੋਂ ਕਰਦੀ ਹਾਂ, ਬਟ ਮੋਸਟਲੀ
ਦੇਖੋ ਪਹਿਲਾਂ ਤੁਸੀਂ ਡ੍ਰੀਮ ਕਰਦੇ ਹੋ, ਸੁਪਨੇ ਲੈਂਦੇ ਹੋ, ਹੈ ਨਾ, ਕਿ ਮੈਂ ਐਕਟਰ ਬਣਨਾ, ਮੈਂ ਸਿੰਗਰ ਬਣਨਾ, ਵਟਐਵਰ ਜਿਹਦਾ ਕੋਈ ਡ੍ਰੀਮ ਹੈ, ਉਸ ਤੋਂ ਬਾਅਦ ਮਿਹਨਤ ਕਰੋ, ਮਿਹਨਤ ਬਿਨਾਂ ਕੁਛ ਨਹੀਂ ਹੋ ਸਕਦਾ. ਦੈਨ ਅਗੇਨ ਕਮਿੰਗ ਟੂ ਯੋਰ ਬੈਕ ਕੁਐਸਚਨ, ਕਿ ਡੈਸਟਨੀ, ਡੈਸਟਨੀ ਵੀ ਚਾਹੀਦੀ ਹੈ. ਸੋ ਬਹੁਤ ਸਾਰੀਆਂ ਚੀਜ਼ਾਂ ਦੀ ਅਮੈਲਗਮੇਸ਼ਨ ਹੈ ਨਾ, ਉਹਦੇ ਨਾਲ ਹੀ ਪੋਸੀਬਲ ਹੈ. ਇੰਨੀਆਂ ਦੇਖ ਲਓ ਸਿਆਣੀ ਗੱਲਾਂ, ਇਸੇ ਕਰਕੇ ਟੋਪਰ ਦੇ. ਸਹੀ ਗੱਲ ਹੈ. ਸੋ ਔਰ ਜਾਂਦੇ ਜਾਂਦੇ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ? ਹਾਂਜੀ, ਸੋ ਬਹੁਤ ਹੀ ਖੂਬਸੂਰਤ ਫਿਲਮ ਤੁਹਾਡੇ ਲਈ ਲੈ ਕੇ ਆ ਰਹੇ ਹਾਂ. 24 ਮਾਰਚ ਸਿਨੇਮਾਜ਼ ਦੇ ਵਿੱਚ ਰੰਗ ਰੱਤਾ. ਮੇਰੇ ਨਾਲ ਨਜ਼ਰ ਆਉਣਗੇ ਰੋਸ਼ਨ ਪ੍ਰਿੰਸ, ਗੁਰਪ੍ਰੀਤ ਘੁੱਗੀ ਜੀ, ਮਹਾਂਬੀਰ ਭੁੱਲਰ, ਯਾਦ ਗਰੇਵਾਲ, ਜੈਸਮਿਨ ਰਾਣਾ, ਨੂਰ, ਗੁਰਚਰਨ ਸਿੰਘ ਜੀ ਨੇ ਡਾਇਰੈਕਟ ਕੀਤੀ ਹੈ, ਅਤੇ ਹਰਚਰਨ ਸਿੰਘ ਵਰੈਚ ਅਤੇ ਰੋਬਿਨ ਸਿੰਘ ਨੇ ਪ੍ਰੋਡਿਊਸ ਕੀਤੀ ਹੈ. ਸੋ ਬੇਹੱਦ ਖੂਬਸੂਰਤ ਫਿਲਮ, ਬੇਹੱਦ ਸੋਹਣਾ ਕੋਂਟੈਂਟ ਤੁਹਾਡੇ ਲਈ ਲੈ ਕੇ ਆਏ ਹਾਂ, ਬਹੁਤ ਹੀ ਪਿਆਰਾ ਮਿਊਜ਼ਿਕ ਅਤੇ ਗਾਣੇ ਲੈ ਕੇ ਆ ਰਹੇ ਹਾਂ. ਸੋ ਸਾਰੇ ਪਹੁੰਚੋ ਜੀ ਸਿਨੇਮਾਜ਼ ਦੇ ਵਿੱਚ, ਅਤੇ ਤੁਹਾਡੀ ਫੀਡਬੈਕ ਦੀ ਸਾਨੂੰ ਉਡੀਕ ਰਹੇਗੀ. ਵੀ ਆਰ ਆਲ ਵੇਟਿੰਗ ਫੋਰ ਯੂ ਟੂ ਗੋ ਟੂ ਸਿਨੇਮਾਜ਼ ਐਂਡ ਲੁੱਕ ਫਾਰਵਰਡ ਟੂ ਯੋਰ ਫੀਡਬੈਕ. ਥੈਂਕ ਯੂ. ਸੋ ਜੀ, ਬਹੁਤ ਕਮਾਲ ਦੀ ਫਿਲਮ ਰਿਲੀਜ਼ ਹੋਣ ਵਾਲੀ ਹੈ 24 ਮਾਰਚ ਨੂੰ, ਰੰਗ ਰੱਤਾ. ਟ੍ਰੇਲਰ ਆਪਾਂ ਸਾਰਿਆਂ ਨੇ ਵੇਖ ਲਿਆ, ਇੱਕ ਕਮਾਲ ਦਾ, ਇੱਕ ਯੂਨੀਕ ਜਿਹਾ ਟ੍ਰੇਲਰ ਆ. ਸੋ ਜਿੱਥੇ ਰੋਮਾਂਸ ਫਿਲਮ ਦੇ ਵਿੱਚ ਵੇਖਣ ਨੂੰ ਮਿਲੂਗਾ, ਉੱਥੇ ਹੀ ਸਾਨੂੰ ਬਹੁਤ ਇੱਕ ਕਮਾਲ ਦਾ ਮੈਸੇਜ ਵੀ ਸਾਨੂੰ ਮਿਲਦਾ ਹੈ ਨਾ, ਕਿ ਸਾਡੀਆਂ ਕੁੜੀਆਂ ਜਾਂਦੀਆਂ ਨੇ ਕਿੰਨਾ ਸਟਰਗਲ ਕਰਦੀਆਂ ਨੇ. ਹਰ ਇੱਕ ਮੁੱਦੇ ਨੂੰ ਬਹੁਤ ਕਮਾਲ ਦੇ ਤਰੀਕੇ ਦੇ ਨਾਲ ਦਰਸਾਇਆ ਗਿਆ ਫਿਲਮ ਦੇ ਵਿੱਚ, ਔਰ ਇੰਨੀ ਖੂਬਸੂਰਤ ਜੀ ਕੁੜੀ ਹੈ, ਇੰਨੀ ਖੂਬਸੂਰਤੀ ਸਟਾਰਕਾਸਟ ਆ, ਫਿਲਮ ਤਾਂ ਦੇਖਣੀ ਬਣਦੀ ਹੈ ਨਾ. ਬਿਲਕੁਲ. ਸੋ 24 ਤਰੀਕ ਨੂੰ ਰੰਗ ਰੱਤਾ ਲਈ ਮਿਲਾਂਗੇ ਆਪਾਂ ਸਿਨੇਮਾ ਘਰਾਂ 'ਚ. ਥੈਂਕ ਯੂ. ਥੈਂਕ ਯੂ.